कितना बड़ा सब्सक्राइब और सब्सक्राइब सर सर बेड खोल के ना खोल के कमरे जो कढ़ना है सारे व्यूअर टेंशन में पड़ गए उसको यार इनकी कोई लड़ाई तो नहीं थी कि घर पे ये सामने को सामान वापसी दानी कराना पिया दे चाहिए यार आवन वाले वीडियो है खुशखबरी आ रही है कल परसों तक में खुशखबरी बहुत बड़ी आ रही है हाथ दिखाएं ओहो ओए होए होए ये भाभी सारी उदासी उतरी घर कटाई सब्सक्राइब कर गिनो ये मैंने भी और अपनी आग जावन ना माल वास्ते आग बननी होनी ये गन्ना नहीं होता छिलका होता ना छिलका माल कुछ नहीं देते वाले इन्हें मैंने चावन इन्हें आखे रक्षा मैं को रिजवान भाई तू तो अपना ले रक्षा तो मेरा ले शर्त है मेरा सरिया चाहती है क्योंकि मेरे को बीमा वास्ते सरिया जरूरत है तो सरिया चाहती है ठीक है इंशाल्लाह पहले वो चावा ये कटाई बाद करने ओके ठीक है मेरा मुंशी तेरे कठे वैसी टैल कितनी चाहिए हूँ व्यूअर फिलहाल ये भाई ठाट देते सारा प्लान ये बने वैसे पहले मैं चौक देना गलाना भी हम लेकिन है कि ठाट दी पर फ्रू का कि भाई टैल थोड़ा गुजरात है जड़ी ना चुप कर रहे था सवेरे कोई चवेना टैल मेरे घर चा गए फिलहाल तो काम चलाओ जल्द ठाट खत्म थी वैसे हूँ तो भाई जो सामना निजाम है सारा कर गिना है तो हूँ आप रक्षे थे ना फ्रूक भाई के घर जल्द पैंट टैल चावन ये दाने का गट्टू पर तलाए इसको उतार दो बेटा ख्याल करना ये पढ़ना ना किनी टैल होगी टोटल बस इतो चल इतो व्यूअर 32 टैल लगिया ने हूँ फिर अस घर जाके मिलते हैं शुक्र गट्टी लगी हुई आओ सही ये तो दीवार क्लियर कर दी से अपना निजाम चलाओ बीम पैनल पिछली वीडियो दिखाया अस भी था बना दे पैं किचन तो पता मेरा किचन कहना आई पिया ये कैमरा मेरे को लगता है पट के ना ये बराम दे गुलाम ना पोसी छत आ गई पिछू दिसनी कहानी त्रीजी चौथी दीवार है भाई चार दीवार बाद आज सारी कहने सूरज निकला वे ओए होए होए मजा आना भी सूरज दे कसम है वरी चासा नहीं पीवे सूरज दे ढेर दीवार बाद निकला ना सारे कहने फिर से मैं अपने कबूतर काट छोड़े मिस्त्री नहीं पर मैं कबूतर नहीं काट सकता पी क्योंकि ये सटा रोड़े मैं गया ना कोई रोड़ा मेरे कबूतर के उत्ते अठावे इन गलो आज कबूतर को आज के ढेर ढेर दीवार बाद खड़ने मिस्त्री के किने खड़ने उन्होंने कोल बावने ठीक थी क्या असा सामान चाहती हूँ व्यूअर सामान सारा गया खोट एमरजेंसी शहर में ना पाएगी मैं 2 मिनट बाद शहर मिलते पाए व्यूअर टैल वहीं लड़ी से टैल लड़ने तो बाद हूँ ना रक्षे दी करवाने पे हवा पूरी क्योंकि अगु हाली जड़ा है पेना सब बुलाक चावने पर बुलाक जड़े हैं पे ओ था तकरीबन 4 to 5 किलोमीटर सफर भी करना पड़ी उत्थु जोल के चैसू इधर सिर्फ दूजे टायर है मुले कितने पैसे ठीक है दे दो जड़े मन खुले नहीं आए खुले तक न कह नहीं मैं कड़ी कहा नहीं चलो कोई नहीं वाल सही ये फरिया लग यार जड़ा तू काम करना ना सारी कि पैसे नहीं वेगे जगह नहीं हवा दे आज दिमाग कन्ना दे विच सड्डी ठाड निकल दी हालत बनी गई है गोडे शोडे रक्षा फस गया वाला रक्षा ए आज सिरो मैं इना एहसास कीते भी इन बंदे दा हां जो कीते व्यूअर क्योंकि मैं कुछ सवेरे 8 बजे दा भेजे मैं होण बल्ला मैं अपना काम काज इंदू ते काम पाए गए आज मर गया ए होण लहावना तै मैं कहना ला सही मेरा दिमाग होण घुमा वदा है
ਵਿਵਰ ਇਹ ਜਾਣੇ ਦੀ ਨਾ ਕੰਮ ਜਾਣੇ ਇੱਕ ਬਜਰੀ ਇੱਕ ਜਾਤ ਲਾਹਾਂ ਮੈਂ ਟੈਲਾ ਖਿਆਲ ਕਰੇ ਟੈਲੀ ਵਿੱਚ ਨਹੀਂ ਟਾਇਰ ਫਟ ਵੇ ਸੀ ਓਏ ਬਲਾਕ ਲਾ ਹਾਂ ਬਲਾਕ ਲਾਓ ਬਜਰੀ ਜੇ ਸ਼ਾ ਲਾਂਦੀ ਮੈਂ ਲਾਓ ਤਾਂ ਫਾਈਨਲੀ ਵਿਵਰ ਘਰ ਆ ਪਹੁੰਚਾ ਠੱਡ ਕੇ ਨੇ ਦਿਮਾਗ ਖਰਾਬ ਥਿਓ ਤੇ ਮਿਸਤਰੀ ਜਿਹੜੀ ਦੀਵਾਰ ਮੁਕੰਮਲ ਕਰ ਗਏ ਫਿਰ ਮੈਂ ਹੱਥ ਮੂੰਹ ਧੋ ਕੇ ਨਾ ਹਾਲਤ ਹਾਲੀ ਢਿੱਲੀ ਥਈ ਵਦੀ ਭਲੇ 2 ਮਿੰਟ ਮਿਲਦਾ ਪਿਆ ਕਿ ਭਈ ਸਾਹਮਣੇ ਮਿਸਤਰੀ ਆਏ ਬੈਠਣ ਉਹ ਮਿਸਤਰੀ ਸਾਹਮਣੇ ਨਹੀਂ ਆਏ ਬੈਠੇ ਉਹ ਤਾਂ ਬੈਠ ਕੇ ਮਿਸਤਰੀ ਆਏ ਬੈਠਣ ਤੇਰੀ ਛੱਤਾਂ ਦੀ ਪਮੈਸ਼ ਕਰਨ ਆਏ ਬੈਠਣ ਮਾਸ਼ਾਅੱਲਾ ਅਸਲਾਮੁ ਅਲੈਕੁਮ ਆਓ ਭਾਈ ਜਾਨ ਅਸਲਾਮੁ ਅਲੈਕੁਮ ਕੀ ਹਾਲ ਹੈ ਜੀ ਠੀਕ ਹੋ ਆਓ ਮਿਸਤਰੀ ਸਾਹਿਬ ਕੀ ਹਾਲ ਹੈ ਠੀਕ ਹੋ ਤਾਂ ਬੇ ਠੀਕ ਹੈ आओ पे वल गप शप लेने पहले पमेश कर गिनो मैं दा कि मिस्त्री साहबनी आंदे नहीं सिरो क्योंकि असा आज तू दूरी वना पहले मिस्त्री साहबनी को आका असे मिस्त्री साहब अंदर थोड़ा टाइम टेबल ना ओ नहीं रलदा पिया अच्छा बात इस वजह तू ना पहले ता इंदी पमेश करवाऊ चा के बाद जवान के अपने मैं अंदर वाले घर दिख रहा ना भाई जान पहले पमेश इंदी करो सो ते दूजी गाल है एडवांस तक पहले दसावा चा भाई ने आखे वेले मुंडे ने उन्हें आखे भाई जड़ी कटाई मटाई है ना वो ना हो भान त्रोड़ ना हो मतलब बाजू का तेज होता है कि गाटर वाद में ना भला ये चीज ना हो मनती है ना ठीक थी क्या ओके ठीक है हूं करो पमेश इडू मारा मुलेर अधी रात को गड्ढा भरी मैंने ए मुलेर कीड़े में ना पाए 55 च एक किडू की दी मैंने का ਚਵੰਜਾ ਜੋ ਆ ਕੀ ਦੀਵੀ ਨਾ ਹਾਂ ਅੰਦਰੋਂ ਅੰਦਰ ਦੀ ਰਖਾਇ ਮਤਲਬ ਇੱਕ ਜ਼ਿਆਦਾ ਬਾਹਰ ਨਾ ਹੋਵੇ ਪਮੈਸ਼ ਠੀਕ ਹੀ ਹੈ ਮਤਲਬ ਮੈਂ ਪਮੈਸ਼ ਸਮਝਾਉ ਇਸੇ ਮੈਂ ਆਪਣੇ ਵਾਲਾ ਵਿਊਰਾਂ ਨੂੰ ਸਮਝਾਵਾਂ 16 ਫੁੱਟ 4 ਇੰਚ ਦੇ 12.5 ਫੁੱਟ ਮਤਲਬ 16 ਲੰਬਾਈ ਹੈ 6 ਪਿਆ ਹਾਂਜੀ ਤੇ ਚੌੜਾਈ ਹੈ 16 4 12.5 ਓਕੇ ਤਵੀਵਰ ਇਹ ਤੁਹਾਨੂੰ ਕੋ ਸਮਝ ਆ ਗਈ ਕਾਨ ਸਮਝ ਆਈ ਮੈਂ ਕੋਈ ਸਮਝ ਕਾ ਨਹੀਂ ਆਈ ਆਓ ਬਾਤ ਅੰਦਰ ਲੋ ਹੁਣ ਪਰਦੇ ਵਾਲੇ ਪਰਦਾ ਕਰ ਗਿਨੋ ਪਹਿਲੇ ਹੀ ਪਰਦਾ ਥੀ ਚੁੱਕਾ ਹੈ ਇਹ ਬਿਸਮਿਲ੍ਲਾਹ ਰਹਿਮਾਨ ਰਹੀਮ ਬਲ ਗਵੇ ਸਾਡਾ ਜੁਗਨੂ ਇਹ ਜਿਹੜੀ ਇੰਦੀ ਛਾਤੀ ਵੇ ਨਾ ਉਹਦੇ ਬਰਾਬਰ ਆਉਣੀ ਵੇ ਉਹ ਛਾਤ ਦੇ ਬਰਾਬਰ ਮਤਲਬ ਇਹ ਕਿ ਲੈਵਲ ਹੀ ਕੋ ਆਂਦਾ ਪੈ ਨਾ ਉਹ ਦੀਵਾਰ ਗਈ ਖੜੀ ਉੱਤੇ ਇਹ ਸਭ ਸਮਝਾਈ ਵਣੀ ਤੁਹਾਡੇ ਜਿਹੜੇ ਗਾਰਡਨ ਕਿਤਨੇ ਫੁੱਟ ਦੇ ਉਹਨਾਂ ਤਾਂ ਕਿ ਮਤਲਬ ਐਸਾ ਉਹ ਤਾਂ ਛੋੜਿਆ ਨਾ ਤੇ ਭਾਈ ਉਹਦੇ ਹਿਸਾਬ ਦਾ ਛੋੜਿਆ ਸੇ ਦੀਵਾਰ ਸਾਰੀ ਪਿਛਲੀ ਮੁਕੰਮਲ ਥਈ ਖੜੀ ਸਿਰ ਅਗਲੀਆਂ ਦੀਵਾਰਾਂ ਜਿਹੜੀਆਂ ਨੇ ਬੀਮ ਪਾ ਕੇ ਇਸ ਵੇਰੇ ਮੁਕੰਮਲ ਥੀ ਵੈਸਾ ਹੁਣ ਦੱਸੋ 10,500 ਰੁਪਏ 11 10,500 ਰੁਪਏ 11 ਹੁਣ ਤੁਸੀਂ ਆਸੋ ਕਰਨ ਇਹ ਜਿੱਦਨ ਭਾਈ ਤੁਹਾਡੇ ਤਿਆਰ ਹੋ ਗਈ ਤੁਸੀਂ ਕਾਲ ਕਰ ਦੇਣਾ ਅੱਛਾ ਤੇ ਇਨਸ਼ਾਅੱਲਾ ਚੱਲਦੇ ਵੀਰ ਉਹਨੇ ਕਿਨੇ ਛੋਟਾ ਹੀ ਬੇਬੀਆ ਉਹਨੇ ਕਿਨੇ ਛੋਟਾ ਹੈ ਓਏ ਸ਼ਰਮ ਨਾ ਕਰਾਏ ਖਾਣਾ ਆਖੋ ਜਾ ਨਹੀਂ ਭਲਾ ਸੋਚ ਗਿਨੋ ਕੋਈ ਨਾ ਮੈਂ ਪੁੱਛਦਾ ਦੂ ਵਾਰੀ ਹੋਣਾ ਚਲੋ ਤਾਂ ਵੀਰ ਮੈਂ ਇਹਨਾਂ ਦਾ ਖਾਣਾ ਚਾਹ ਬਣਵਾ ਕੇ ਨਾ ਉਹਦਾਂ ਸਿਰ ਚਾਹ ਪੀਸੋ ਦਾ ਖਾਣਾ ਕਹਿਣਾ ਖਾਸੋ ਮੈਂ ਦਾ ਕਿ ਖਾਣਾ ਤਿਆਰ ਕਰਵਾਉਣੇ ਵਾ ਤੁਸੀਂ ਬੜਵਾ ਮੈਂ ਨਹੀਂ ਦਿੱਤਾ ਤੁਸੀਂ ਚਾਹ ਪੀਵੋ ਬਾਤ ਇਨਸ਼ਾਅੱਲਾ ਮਿਲ ਤੁਮ ਉਹਨੀ ਅਪਡੇਟ ਕਰਦਾ ਆਸੋ ਚਲੋ ਵੀਵਰ ਢੇ ਸਾਰੇ ਟੈਨਸ਼ਨ ਹਾਂ ਪੀਆਂ ਖੈਰ ਇਹ ਤਾਂ ਭੁਗਤਿਆ ਅੰਦਰ ਵੇਲੇ ਮੁੰਡੇ ਕੋਲ ਆਸ ਛੋਣ ਅੱਜ ਵੇਲੇ ਮੁੰਡਾ ਕੋ ਨਹੀਂ ਉੱਠਾ ਕਿਉਂਕਿ ਵੇਲੇ ਮੁੰਡੇ ਦੇ ਹੱਥ ਲੱਗੀ ਨੇ ਛੁਰੀ ਤੇ ਵੇਲੇ ਮੁੰਡੇ ਦੇ ਹੱਥ ਦਰਦ ਮੇਰੇ ਖਿਆਲ ਤੱਕ ਅਸਲਾਮੁ ਅਲੈਕੁਮ ਓਏ ਹੋਏ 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 ਪਹਿਲੇ ਨਾ ਮੈਂ ਕੋ ਗਰਮ ਥੋੜੀ ਹਵਾ ਸੇ ਕੰਡੋ ਏਸੀ ਚੱਲਦਾ ਵੇ ਬਰੋ ਹਾਏ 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 ਬੜਾ ਸਕੂਨ ਆਦਾ ਫੜਾਓ ਤੁਹਾਡੇ ਹੱਥ ਦੀ ਕੀ ਪੋਜੀਸ਼ਨ ਅਲਹਮਦੁਲਿਲਾ ਠੀਕ ਹੈ ਵੀ ਹੱਥ ਦਿਖਾਏ ਓਹੋ ਓਏ ਹੋਏ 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 ਇਹ ਭਾਬੀ ਸਾਰੀ ਉਦੇਸੀ ਭਾਬੀ ਜੀ ਨਜ਼ਰ ਨਹੀਂ ਆਦੀ ਪਈ ਸਸਰਾਲ ਇਹਨਾਂ ਵਾਲਾ ਭਾਬੀ ਨਾ ਹੋਣ ਦੀ ਵਜ੍ਹਾ ਤੋਂ ਵੀ ਛੁੜੀ ਮੇਰੇ ਖਿਆਲ ਤੱਕ ਲੱਗੀ ਹੈ ਮੇਰਾ ਜਿਹੜਾ ਜ਼ਹਿਨ ਬਣਿਆ ਦੇ ਉਹ ਅੱਜ ਕੱਲ ਗਾਲ ਉੱਤੇ ਹੈ ਹੈ ਗਾਲ ਸਿਰੋ ਉੱਤੇ ਮਲਿਕ ਉਮੈਰ ਬ੍ਰਿਜੈਂਟ ਸਲਾਮ ਅਲੈਕੁਮ ਸਲਾਮ ਅਲੈਕੁਮ ਭਾਈ ਜਾਨ ਦੇ ਚਾਹੀਏ ਆਉਣ ਵਾਲੇ ਵੀਡੀਓ ਵਿੱਚ ਖੁਸ਼ਖਬਰੀ ਆਉਣ ਵਾਲੀ ਦੋ ਕੱਲ ਪਰਸੋਂ ਤਾਈ ਮੈਂ ਖੁਸ਼ਖਬਰੀ ਬਹੁਤ ਵਧੀਆ ਆਉਣ ਵਾਲੀ ਹੁਣ ਨਹੀਂ ਛੋੜੋ ਨਾ ਹੁਣ ਪ੍ਰੈਜ਼ੀਡੈਂਟ ਤੈਨ ਮੈਂ ਲੈ ਬਾਦ ਆਜ ਕੀ ਤਾ ਵਾਦਾ ਪੂਰਾ ਹਾਂਜੀ ਮੇਰੀ ਭਰਾ ਮੇਰੇ ਦਿਲ ਰੱਖੇ ਹੋਏ ਮੇਰੀ ਤਕਰੀਬਨ ਲੱਖ ਡੇਢ ਲੱਖ ਦੀ ਚੀਜ਼ ਕੇ ਪਾਸ ਪਹੁੰਚ ਜਾਏਗਾ ਤਕਰੀਬਨ 11 12 ਵਜੇ ਸੇ ਆਪਸੇ ਲੈ ਜਾਏਗੇ ਇਹ ਮੈਂ ਡੀਲ ਕਰਿਆਦਾ ਬੈਠਾ ਮੈਂ ਇੱਕ ਚੀਜ਼ ਦੀ ਵਿਤਰੇ ਵੀਵਰਾਂ ਵਾਸਤੇ ਬਹੁਤ ਵੱਡਾ ਸਰਪ੍ਰਾਈਜ਼ ਆ ਬਣਾ ਲੱਗਾ ਕਿੰਨਾ ਵੱਡਾ ਸਬਸਕ੍ਰਾਈਬ ਉਹ ਸਬਸਕ੍ਰਾਈਬ ਸਰ ਇਹ ਜਿਹੜਾ ਇਹ ਕੋਈ ਗੱਲ ਢੁੱਕੀ ਨਹੀਂ ਮੇਰੇ ਖਿਆਲ ਤੱਕ ਅੱਛਾ ਇਹ ਜਿਹੜਾ ਵੱਡਾ ਮਤਲਬ ਗਿਫਟ ਹੈ ਪਿਆ ਵੀਰਾਂ ਵਾਸਤੇ ਸਰਪ੍ਰਾਈਜ਼ ਹੈ ਇਹਦਾ ਵੱਡਾ ਸਰਪ੍ਰਾਈਜ਼ ਹੈ ਕਿ ਅਸਾਂ ਸਾਰਾ ਟੱਬਰ ਨੂੰ ਸਰਪ੍ਰਾਈਜ਼ ਦੇ ਵਿੱਚ ਵਾੜੋ ਇਸ ਨੂੰ ਕੀ ਸਰਪ੍ਰਾਈਜ਼ ਹੈ ਕੀ ਬਾਤ ਹੈ ਅੱਛਾ ਤੁਸੀਂ ਮੈਂ ਕੋ ਇੱਕ ਦੋਹਾਂ ਅੱਬੂ ਨੇ ਸਾਰੇ ਬੈਠੇ ਸਨ ਮੈਂ ਕੋ ਇੱਕ ਮਸ਼ਵਰਾ ਦਿਓ ਮੈਂ ਹੁਣ ਇਹ ਕੰਮ ਕਰਨ ਵੇਂਦਾ ਪਿਆ ਮੇਰਾ ਜਿਹੜਾ ਕਮਰਾ ਹੈ ਪਿਆ ਬੈਡਰੂਮ ਉਹ ਤੁਸੀਂ ਨੇ ਡਿੱਠਾ ਹੋਏ ਉਹ ਤੁਸੀਂ ਡਿੱਠਾ ਹੋਏ ਮਤਲਬ ਖੁੱਲਾ ਬਹੁਤ ਜ਼ਿਆਦਾ ਹੈ ਪਿਆ ਠੀਕ ਹੈ ਉਡੂ ਵਾਲਾ ਬਾਥਰੂਮ ਆ ਸਾਈਡ ਤੋਂ ਲਗਾ ਜਾਲਾ ਆਖਣ ਦਾ ਮਕਸਦ ਇਹ ਕਿ ਤੈਰੀ ਨਾ ਲਗਾ ਹੀਟਰ ਅਸਾਂ ਵਾਲਾ ਨਿੱਕੇ ਨਿੱਕੇ ਡੂ ਬੰਦੇ ਆਏ ਪਏ ਅਸਾਂ ਰਾਤੀ ਠੱਡ ਕਿਨੇ ਨਾ ਇਕੱਠੇ ਮੁੰਡੇ ਤਾਏ ਪਾਉਨੇ ਅਸਾਂ ਇੱਕ ਰਹਿੰਦੇ ਪਏ ਲੇਕਿਨ ਛੋਟਾ ਰੂਮ ਨਹੀਂ ਖੜਾ ਉਰਲੀ ਸਾਈਡ ਤੋਂ
ठीक है असा मतलब है कि बेड जड़ा ना उंदे वे रखू ते असा बेडरूम मकसद आखण दा भी उकु बणाऊ हमेशा जड़ा लड़की रे वालदैन मतलब तेरे ससुराल या असा भिरावां दा या जड़ा असा तेरे वालदैन ने मतलब साडे अम्मी अब्बू ता इना दा तेरे मकसद क्या मतलब मेरे अलग तेरे तो मुराद है के साडे अम्मी अब्बू मैं के अच्छा अच्छा तो मतलब है के सावरां दा और अपने मां-प्यो दा जड़ा ना तकरीबन जिम्मेदारी उस टाइम तक होंदी है जे तक तुहाडी शादी थी वेंदी ठीक है शादी तो बाद उना शादी तक उना ने फिटिंग करके दे अगा तुसा दू मियां बीवी दी मर्जी है कि तुसा ने अपने घर को केड़े हिसाब नाल चलावणा है केड़े हिसाब नाल सजावणा है ठीक है मैं समझदा पिया लेकिन है कि मेरा जड़ा ज़हन दा मनण है ना मैं आदा कि वज्या दा मशवरा घेणा लाज़मी होना चाहिए ये तुसा अपने मेरा मशवरा दा नाल ठीक है वैसे भी जड़ा ना एसी और हीटर जड़ा ना हमेशा छोटे रूम में जल्दी ज्यादा कूलिंग वो असा हीटर चलाने आधा घंटा ठीक है वो जितना चला के नु ठड्डा ही रहवे कमरा ठीक है ते ई च करो उदे बीच दीवार च बनाओ खुद्दी च बनाओ ते उदे बीच सो बनाओ मतलब ऐसा कुकड़ियां हैं असल छोटा जे है कटड़ी जोगा होवे दीवार आठे और गरम दिखा ओदा कबूतरा ला खुदा या समझ में ना समझ तो साइन किता करो ना पर जेड़े थारे हन पे वॉशरूम दा दरवाजा कोई बंद रख्या करो जेड़ा एग्जास्ट है पे थोड़ा एग्जास्ट को भी हमें उंदे ते भी एक मिलदा होंदा है एक कैसे रेंदन को मैं को समझ आंदी पखे दी कार होंदा को बंद थी वंदे हर दी तौर तुंदी रस्सी होंदी वे छिको बंद थी वंदे और बई रस्सी छिको तो खोल वंदे यार खर्चा नहीं बतावणा मैं आदा ओ चीज सा को रस्सी कर पीछे ਇੱਟਾਂ ਇਹਨੋ 400 ਖਟੜੀ ਜੋਗੀ ਬਣਾਓ ਉਹ ਖੋਖਾ ਕਰਮ ਮਤਲਬ ਇੱਕ ਬੈਕ ਕਮਰੇ ਦਾ ਮੈਂ ਕਮਿਸ਼ਨ ਨਾ ਦੇਸੋ ਵੀ ਮੈਂ ਛੋਟਾ ਜਿਹੜਾ ਕਮਰਾ ਖੜੇ ਉਹਦੇ ਵਿੱਚ ਅਗਰ ਸ਼ਿਫਟ ਹੀ ਵੀ ਨਾ ਸਾਰੇ ਕਿਨ ਬਿਹਤਰ ਨਹੀਂ ਅੱਬੂ ਅੱਬੂ ਤਾਂ ਮਜ਼ਾਕ ਕਰਨਾ ਬੈਠੇ ਤੂੰ ਛੋਟੇ ਪੰਜ ਸੱਤ ਸਭਣੀ ਚੱਕ ਢੋ ਤੋ ਉਹ ਸਭਣੀ ਅਸਾਂ ਅੱਗੇ ਚਾਰ ਸੱਟੀ ਰਾਣੇ ਦੇ ਹੋਏ ਸਾਰੇ ਸਾਹ ਗੁੱਡੀ ਚਣ ਹਲਾ ਅੱਠ ਸਭਣੀ ਮੈਂ ਗਤੇ ਨਾ ਹਾਂ ਅੱਠ ਸਭਣੀ ਚਲੋ ਤੁਸੀਂ ਬਜ਼ੁਰਗ ਸਮਝ ਜਾਂਦੇ ਅਸਾਂ ਦਾ ਨੌ ਜਵਾਨ ਹੈ ਠੀਕ ਹੈ ਬਜ਼ੁਰਗ ਅੱਛਾ ਹੈ ਕਿਵੇਂ ਅੱਬੂ ਅੱਗੇ ਮੈਂ ਵੇਲੇ ਮੁੰਡੇ ਇਹਨਾਂ ਕਮਰੇ ਦਾ ਇਤਰਾਜ਼ ਕਰਨਾ ਵੀ ਇੱਕ ਛੋੜਾ ਜੀ ਹੈ ਨਾ ਲੇਕਿਨ ਮੈਂ ਆਦਾ ਕਿ ਸਰਦੀਆਂ ਕੋ ਛੋਟਾ ਕਮਰਾ ਹੋਣਾ ਚਾਹੀਦਾ ਠੀਕ ਹੈ ਖੁੱਲਾ ਕਮਰਾ ਅੱਲਾ ਦੀ ਕਸਮ ਆਜ਼ਾਦ ਚੜਨਾ ਨਹੀਂ ਵੀ ਔਰ ਗਰਮੀਆਂ ਦੇ ਵਿੱਚ ਵੀ ਹਮੇਸ਼ਾ ਤੈ ਕੋ ਨਾ ਸਾਰੇ ਪੁਰਾਣੇ ਦਿਹਾਤ ਤੇ ਸਾਰੇ ਘਰ ਦੇ ਮਤਲਬ ਸਾਰੇ ਵੈਸੇ ਵੀ ਸਾਰੇ ਵੱਡੀ ਕਹਿੰਦਾ ਵੀ ਜੋ ਕਲਚਰ ਕਮਰੇ ਔਰ ਹਵੇਲੀ ਵੱਡੀ ਵੱਡੀ ਰੱਖਿਆਂਦਨ ਠੀਕ ਹੈ ਵੱਡੇ ਕਮਰੇ ਕੋ ਵੀ ਸੰਭਾਲਣਾ ਉਹ ਕੋ ਹੀਟ ਕਰਨਾ ਜਾਂ ਕੂਲ ਕਰਨਾ ਥੋੜਾ ਮੁਸ਼ਕਿਲ ਹੁੰਦਾ ਔਰ ਹਵੇਲੀ ਵੱਡੀ ਕੋ ਵੀ ਸਹੀ ਸੁਥਰੇ ਕਰਨਾ ਉਹ ਵੀ ਮੇਨਟੇਨ ਰੱਖਣਾ ਬੜਾ ਮੁਸ਼ਕਿਲ ਹੁੰਦਾ ਹੈ ਛੋਟੇ ਕਮਰੇ ਹੋਵੇ ਜ਼ਰੂਰਤ ਦੇ ਮੁਤਾਬਿਕ ਉਹ ਜਲਦੀ ਜਲਦੀ ਮੇਨਟੇਨ ਵੀ ਥੀ ਵੈਂਦਨ ਕਰਨ ਉਹ ਕੋ ਹੀਟ ਐਂਡ ਕੂਲ ਵੀ ਅਗਰ ਤੁਸੀਂ ਕਰਨਾ ਚਾਹੋ ਤਾਂ ਉਹ ਵੀ ਈਜ਼ੀਲੀ ਜਲਦੀ ਥੀ ਵੈਂਦੇ ਹਾਂ ਉਹ ਛੋਟਾ ਰੂਮ ਬਣਾਉ ਕੱਲ ਕੋ ਕੋਈ ਪਤਾ ਨਹੀਂ ਤੂੰ ਸਾਡੇ ਏਸੀ ਲਵਾ ਰਹੇ ਅਸਾਂ ਮਤਲਬ ਛੋਟਾ ਇਨਸ਼ਾਅੱਲਾ ਤੁਹਾਨੂੰ ਏਸੀ ਲਵਾ ਰਹੇ ਸਾਂ ਗਰਮੀ ਛੋਟੇ ਰੂਮ ਵਿੱਚ ਕਿਉਂਕਿ ਅਸਾਂ ਫਿਊਚਰ ਵਿੱਚ ਨਾ ਉਹ ਲਵਾਉਣ ਵਾਲੇ ਆ ਕਿਹਾ ਸਰ ਇਹਨਾਂ ਸੋਲਰ ਸਿਸਟਮ ਤਾਂ ਸੋਲਰ ਸਿਸਟਮ ਤੇ ਬਿਜਲੀ ਸਾਰੀ ਫ੍ਰੀ ਥੀ ਵੈਸੀ ਵਲ ਤੁਹਾਨੂੰ ਕੋਈ ਏਸੀ ਲਵਾ ਰਹੇ ਸਾਂ ਇੱਕ ਆਪਣੇ ਬੈਠਾ ਕੇ ਲਵਾ ਸਾਂ ਸਾਰੇ ਰੂਮ ਵਿੱਚ ਬਹੁਤ ਛੋਟਾ ਰੂਮ ਬੈਸਟ ਹੈ ਉਹਨਾਂ ਵਾਸਤੇ ਅਸਾਂ ਬੈਡਰੂਮ ਬਾਤ ਜਿਹੜਾ ਇਹ ਔਰ ਨਾ ਪਹਿਲਾਂ ਨਹੀਂ ਜਿੱਥੇ ਮੈਂ ਬੈਠਾ ਕਰ ਤੁਹਾਡੀ ਮਗ ਇੱਕ ਸਮਝ ਆਉਂਦੀ ਹਮੇਸ਼ਾ ਵਾਸ਼ਰੂਮ ਜਿਹੜਾ ਹੁੰਦਾ ਨਾ ਉਹ ਬੈਡਰੂਮ ਨਾਲ ਅਟੈਚ ਹੁੰਦਾ ਤੁਹਾਡਾ ਵਾਸ਼ਰੂਮ ਉੱਡੇ ਖੜਾ ਰਾਸੀ ਤੇ ਤੁਸੀਂ ਬੈਡਰੂਮ ਉਹ ਯਾਰ ਉਹ ਤਾਂ ਸਾਰਾ ਨਿਜ਼ਾਮ ਮਿਲਦਾ ਨਾ ਕਮਰਾ ਖੁੱਲਾ ਢੇਰੇ ਪਿਆ ਕਮਰਾ ਵੱਡਾ ਢੇਰੇ ਨਾ ਅਸਾਂ ਵਾਰ ਜੀ ਵਾਸ਼ਰੂਮ ਇਸਤੇਮਾਲ ਕਰਨਾ ਮਤਲਬ ਵੈਸੇ ਕੀਤੀ ਹੈ ਨਾ ਵੇਵਰਾਂ ਕੋ ਜਿਹੜਾ ਸਰਪ੍ਰਾਈਜ਼ ਦੇਵਣਾ ਹੈ ਉਹ ਬਾਅਦ ਵਿੱਚ ਅੱਜ ਨਹੀਂ ਦੇਵਣਾ ਅਗਲੀ ਵੀਡੀਓ ਵਿੱਚ ਉਹ ਮੇਰੀ ਵੀਡੀਓ ਚਾਹੋ ਸੀ ਨਾ ਮੈਰੀ ਵੀਡੀਓ ਯਾਰ ਚੈਨਲ ਨੂੰ ਸਬਸਕ੍ਰਾਈਬ ਕਰਾਂਦੇ ਯਾਰ ਵੀਵਰ ਜਿਹੜੇ ਨਾ ਵੀਡੀਓ ਦੇਖ ਕੇ ਤਿੰਨ ਤਿੱਤਰ ਥੀ ਵੀਵਰ ਜਸਾ ਇਹਦੇ ਚੈਨਲ ਨੂੰ ਸਬਸਕ੍ਰਾਈਬ ਮਾਰੋ ਕਿਉਂਕਿ ਕੱਲ ਜਾਂ ਪਰਸੋਂ ਦੀ ਵੀਡੀਓ ਚ ਇਹਦੇ ਕੱਲ ਦੀ ਵੀਡੀਓ ਮੇਰੇ ਖਿਆਲ ਚ ਨਾ ਪਰਸੋਂ ਦੀ ਨਾ ਕੱਲ ਵਾਲੀ ਵੀਡੀਓ ਬਹੁਤ ਵੱਡਾ ਸਰਪ੍ਰਾਈਜ਼ ਮਿਲਣ ਵਾਲਾ ਬਹੁਤ ਵੱਡਾ ਮੈਂ ਕੋ ਨਾਲ ਬਤ ਨਹੀਂ ਵਾਏ ਇਹ ਨਾਲ ਤਾਂ ਕੱਲੇ ਲੱਗੇ ਵਣਿਆ ਹੈ ਵੀਵਰ ਅੱਧੇ ਵੀਵਰਾਂ ਨੂੰ ਸਮਝ ਆਂਦੀ ਪਈ ਉਸ ਜਿਹਨਾਂ ਨੂੰ ਕਹਾਣੀ ਸਮਝ ਆਈ ਵਾਹ ਯਾਰ ਉਹ ਮੈਦੇ ਦਿਮਾਗ ਦੇ ਵੀ ਪਏ ਮਜ਼ਾਕ ਨਹੀਂ ਵੀਵਰ ਸੰਜੋਲ ਕੇ ਆਪਣਾ ਜਿਹੜਾ ਸਮਾਨ ਦੀ ਸੈਟਿੰਗ ਹੈ ਨਾ ਉਹ ਜੁਲ ਕੇ ਕਰਾਣੇ ਆ ਤੇ ਉਥੋਂ ਸਮਝਾਣਾ ਅਜ਼ਾਨ ਆਂ ਲਿਖੀ ਹੈ ਅਜ਼ਾਨ ਸੁਣਗੇ ਨਾ ਤੇ ਮੈਂ ਨਮਾਜ਼ ਹੀ ਪੜ੍ਹ ਗਈ ਨਾ ਉਹ ਤੋਂ ਬਾਅਦ ਮਿਲਦੇ ਆ ਇਹ ਮੈਂ ਸਮਾਨ ਖੋਲਿਆ ਨਾ ਪਿਆ ਬੈੱਡ ਖੋਲ ਗਈ ਨਾ ਇਹ ਮੈਂ 2 ਮਿੰਟ ਆ ਮਿਲਦਾ ਤੋ ਖੋਲਣ ਤੋਂ ਬਾਅਦ माशाल्लाह व्यूअर एडूचे एक रूम दे जैसा सेटिंग कर के दी है ठीक थी गया रात दा टाइम ही वे पिया मैं तो सवेरे दिखा सा भाई इनी क्या लुक है भाई हुन सुंदे पे इंशाल्लाह जिंदगी रेवा सवेरे मिलसु और हुन टाइम भी मेरे ख्याल तक फिलहाल ब्लॉग करन पे थे बंद इंशाल्लाह जिंदगी रेवा सवेरे मिलसु ओके अल्लाह हाफिज़।